बहुरना मरना हो।
जा पुर जा काट मरे। कब हूँ ना छाड़े खेत, पुर जा काट मरे। कब हूँ ना छाड़े खेत, पुर जा काट मरे। कब हूँ ना छाड़े खेत, पुर जा काट मरे। कब हूँ ना छाड़े खेत, पुर जा काट मरे। गगन दमामा बाजियो पर निशान आओ, पर निशान आओ। गगन दमामा बाजियो पर निशान काओ, पर निशान काओ, पर निशान काओ, पर निशान का। पुर जा काट मरे, कब हूँ ना छाड़े खेत। जपो पुर जा काट मरे, कब हूँ ना छाड़े खेत। पुर जा काट मरे, कब हूँ ना छाड़े खेत। पुर जा काट मरे, कब हूँ ना छाड़े खेत। पुर जा काट मरे, कब हूँ ना छाड़े खेत। खेत जुमान गे हो सूरमा, अब जूझन को दाओ, अब जूझन को दाओ।
मांडे हो सूरमा। अब जूझन गोदाओ, अब जूझन गोदाओ, अब जूझन गोदाओ, अब जूझन गोदाओ। पुर्जा पुर्जा काट मरे कबहू न छा देखे तो, जपो पुर्जा पुर्जा कबहू न पुर्जा पुर्जा काट मरे कबहू न छा देखे तो, जपो पुर्जा पुर्जा काट मरे कबहू न छा देखे तो। Oh, na na na.
ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ। ਛੋਟੇ ਛੋਟੇ ਬੱਚੇ ਧਾਗਿਆਂ ਦੀ ਗੇਂਦ ਬਣਾ ਕੇ ਖਿੱਦੋ ਖੇਡਦੇ ਹਨ, ਕੋਈ ਰਬੜ ਦੀ ਗੇਂਦ ਬਣਾ ਕੇ ਖੇਡ ਰਿਹਾ, ਕੋਈ ਚਮੜੇ ਦੀ ਗੇਂਦ ਨਾਲ। ਭਗਤ ਕਬੀਰ ਕਹਿ ਗਏ ਜੇ ਪ੍ਰੇਮ ਦੀ ਖੇਲ ਖੇਲਣਾ ਚਾਹੁੰਦਾ ਆਪਣੇ ਸਿਰ ਨੂੰ ਗੇਂਦ ਬਣਾਉਣਾ ਪਏਗਾ। ਸਿਰ ਨੂੰ ਪ੍ਰੀਤਮ ਦੀ ਗਲੀ ਦੇ ਵਿੱਚ ਅਰਪਣ ਕਰਨਾ ਪਏਗਾ, ਫਿਰ ਇਹ ਖੇਲ ਖੇਲੀ ਜਾ ਸਕਦੀ ਹੈ। ਸਤਿਗੁਰ ਆਪਣੇ ਸੀਸ ਪੇਟ ਦਿਓ, ਜੇ ਸਤਿਗੁਰ ਸਾਚੇ ਪਾਵੇ ਅੱਖ ਵਾਹਿਗੁਰੂ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਤਰੇ ਉਤਾਰ, ਸਤਿਗੁਰ ਕਾ ਪਾਣਾ ਮਨ ਲਏ ਸ਼ਬਦ ਰੱਖੈ ਉਰਤਾ। ਬਿਨਾਂ ਸਿਰ ਦਿੱਤਿਆਂ ਗੱਲ ਨਹੀਂ ਜੇ ਬਣਨੀ। ਇਹ ਹਫ਼ਤਾ ਸ਼ਹਾਦਤਾਂ ਦਾ ਹਫ਼ਤਾ ਹੈ। ਜਦੋਂ ਮੈਂ ਇਤਿਹਾਸ ਦੇ ਪਿਛੋਕੜ ਵੱਲ ਨਜ਼ਰ ਮਾਰਦਾ, ਸਾਢੇ ਛੇ ਮਹੀਨੇ ਤੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਬਾਈ ਧਾਰ ਪਹਾੜੀ ਰਾਜਿਆਂ ਮੁਗਲਾਂ ਘੇਰਾ ਪਾਇਆ ਹੈ। ਪਹਿਲੇ ਦੋ ਮਹੀਨੇ ਸਿੰਘਾਂ ਨੂੰ ਰਾਸ਼ਨ ਮਿਲਦਾ ਰਿਹਾ, ਅਗਲੇ ਸਮੇਂ ਦਰਖਤਾਂ ਦੇ ਪੱਤੇ ਉਬਾਲ ਉਬਾਲ ਕੇ ਸਿੰਘ ਪੀਂਦੇ ਰਹੇ। ਭੁੱਖ ਦੇ ਮਾਰੇ ਅਨੇਕਾਂ ਸ਼ਹਾਦਤਾਂ ਦਾ ਜਾਮ ਪੀ ਗਏ। ਉਹ ਪ੍ਰਸਾਦੀ ਹਾਥੀ ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀਸ 'ਤੇ ਰੋਜ਼ਾਨਾ ਚੌਰ ਚੜ੍ਹਾਉਂਦਾ ਸੀ, ਆਪਣੀ ਸੁੰਡ ਵਿੱਚ ਜਲ ਭਰ ਕੇ ਸਤਿਗੁਰਾਂ ਦੇ ਪਿੱਤਰ ਚਰਨ ਧੋਆਇਆ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅੱਖਾਂ ਦੇ ਸਾਹਮਣੇ ਭੁੱਖ ਦੇ ਹੱਥੋਂ ਤੜਫ ਤੜਫ ਕੇ ਪ੍ਰਸਾਦੀ ਹਾਥੀ ਮਰ ਗਿਆ ਤੇ ਸਿੰਘਾਂ ਨੇ ਕਈ ਵਾਰ ਬੇਨਤੀ ਕੀਤੀ, ਭੁੱਖ ਦੇ ਹੱਥੋਂ ਮਰਨ ਨਾਲੋਂ ਇੱਥੋਂ ਚਲੇ ਜਾਈਏ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਮੈਨੂੰ 3 ਮਹੀਨੇ ਹੋਰ ਦੇ ਦਿਓ ਕਿਲ੍ਹੇ ਦੇ ਅੰਦਰ। ਖਾਲਸੇ ਨੇ ਇਨਕਾਰ ਕੀਤਾ। ਦੂਸਰੀ ਵਾਰੀ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਕਿਹਾ ਕੇਵਲ 21 ਦਿਨ ਮੇਰੀ ਝੋਲੀ 'ਚ ਪਾ ਦਿਓ। ਖਾਲਸੇ ਨੇ ਫਿਰ ਇਨਕਾਰ ਕੀਤਾ। ਇਤਿਹਾਸ ਵਿੱਚ ਲਿਖਿਆ ਤੀਸਰੀ ਵਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕੇਵਲ 7 ਦਿਨ ਹੋਰ ਦੇ ਦਿਓ ਮੈਨੂੰ, ਇਤਿਹਾਸ ਦਾ ਰੰਗ ਹੋਰ ਹੋਏਗਾ। ਤੇ ਖਾਲਸੇ ਨੇ ਕਹਿ ਦਿੱਤਾ ਹੁਣ ਇੱਕ ਪਲ ਵੀ ਇੱਕ ਘੜੀ ਵੀ ਅਸੀਂ ਠਹਿਰ ਨਹੀਂ ਸਕਦੇ, ਚਾਹੇ ਮੁੱਲਾਂ ਅਤੇ ਪੰਡਿਤ ਨੂੰ ਕੁਰਾਨ ਦੀਆਂ ਕਸਮਾਂ ਖਾ ਕੇ ਕਿਲ੍ਹਾ ਛੱਡਣ ਲਈ ਕਿਹਾ ਗਿਆ,
पर सतगुरां ने खालसे दे अगे शीश झुका के 20 दिसंबर 1704 दी रात नूं आनंदपुर दा किला चढ़िया। मैं होर संखेप करा क्योंकि सफरे शहादत मैं इत्थे तक पहुंचना है। जो निकियां जिंदा ने मासूम जिंदा ने वड्डियां शहादतां पाईयां आने वाले दिनां च, सतगुरु जी सरसा दे किंडे जिथे 1500 सिंघां नाल पहुंचे, इत्थे परिवार तिन्ना टुकड़ियां च वंडिया गया। माता साहब देवां, माता सुंदर कौर, भाई साहब भाई मनी सिंह नाल दिल्ली वल चले गए। वड्डे साहबजादे धन धन बाबा अजीत सिंह, धन धन बाबा जुझार सिंह, पंज प्यारे 40 सिंह इत्थों रोपड़ वाल चमकौर की गढ़ी वाल वधे हैं। छोटे साहबजादे धन धन बाबा जोरावर सिंह जी, धन धन बाबा फतेह सिंह, सत्कारयोग माता गुजर कौर, वह गंगू ब्राह्मण जिहड़ा 22 साल गुरु का रसोईया रहा है, उस वाल खेड़ी पिंड वाले इधर आए हैं। तो जदों देखिया सतगुरां दे माता जी कोल मोहरां हन कीमती, गंगू ब्राह्मण का मन बेईमान हो गया, लुबाईमान हो गया, रोला पाउण लग गया। मुरिंडे जाके इसने शिकायत की क्योंकि नाम बड़ा वड्डा रखिया सी। धन गुरु गोबिंद सिंह महाराज के माता जी ते छोटे साहबजादे मेरे घर विच हन। कोतवाली चो दो सिपाही गंगू ब्राह्मण के घर पहुंचे ते माता जी नूं कहन लगे साहबजादियां दी पेशी है। तन तन माता गुजर कौर कहन लगे इन्हां किसे दा घर नहीं लुटिया, पेशी कादी है। ते सिपाही कहन लगे असीं हुक्मां दे बन्ने हाँ, जाना पएगा। ते पहले दिन जदों साहबजादे कोतवाली वल जाण लगे, तन तन माता गुजर कौर ने शब्द कहे सन, तुसीं धन गुरु तेग बहादुर साहब के पोतरे हो, धन गुरु गोबिंद सिंह महाराज के पुत्र हो, देखना पिता की दाग ते उंगल ना लगे, कोई उंगल ना उठाए। सिखी सिदक तोड़ निभाउणा ते दोनों निक्कियां जिंदा ने गर्जवी आवाज में माता जी नूं कहा सी, तन पाग हमरे हैं माई, धर्म हेत तन जेकर जाई, जे धर्म की खातर शीस भी वारना पै जाए वड्डे भागां वाले। इत्थों ही मरिंडे तो इन्हां नूं सरहंद कचहरी दे विच पेशी ले लिजाया जाता है। मैं होर संकेप करा ते कहा गया तुहानूं शीस झुका के लंघना पएगा। अगे धन धन बाबा जोरावर सिंह, धन धन बाबा फतेह सिंह ने गर्जवी आवाज में कहा, यह शीस धन गुरु नानक साहब के चरणों के अर्पण हो चुके है, किसी सूबे अगे नहीं झुकेगा। तो दोनों साहबजादे 6 अते 8 साल की उम्र जदों कचहरी दे विच एंटर होंदे हन, एक दूसरे नूं मुखातब होके फतेह की सांझ पा रहे हैं, वाहिगुरु जी का खालसा वाहिगुरु जी की फतेह। एकदम खामोशी छा गई ते कहा गया तुहानूं छोटे दरवाजे चों सिर झुका के लंघना पएगा। 6 साल दे बाबा फतेह सिंह ने चमकदी जुत्ती दा तला दिखाया सूबे नूं ते कहन लगे, इस तले जुत्ती नाल तेरे सुखां नूं ठुकरा देंगे। ये शीस केवल एक दा हो चुके है, जाकै वस खाल सुनतान, जाकै वस है सगल जहान, जाका किया सब कुछ होए, तिस्ते बाहर नाहीं कोए। ये किसे अगे नहीं चुक सकता। वापस आए तन तन माता गुजर जी कौर ठंडे बुरज में, पूछिया अज किवें होया,
ਤੇ ਬਾਬਾ ਜ਼ੋਰਾਵਰ ਸਿੰਘ ਕਹਿਣ ਲੱਗੇ ਮੈਂ ਇੱਕ ਵਾਰ ਤੱਕ ਘਬਰਾ ਗਿਆ ਸੀ ਤੇ ਮਾਤਾ ਗੁਜਰ ਕੌਰ ਕਹਿਣ ਲੱਗੇ ਤੁਹਾਨੂੰ ਬਚਪਨ ਤੋਂ ਆਰੰਭ ਤੋਂ ਮੈਂ ਨਿਰਭਉਤਾ ਦਾ ਸਬਕ ਸਿਖਾਇਆ ਹੈ ਪੈ ਕਾਹੂ ਕੋ ਦੇਤ ਨੈ ਪੈ ਮਨ ਤਾਨ ਫਿਰ ਡਰ ਕਿਉਂ ਗਏ ਤੇ ਬਾਬਾ ਜ਼ੋਰਾਵਰ ਸਿੰਘ ਕਹਿਣ ਲੱਗੇ ਜਦੋਂ ਛੋਟੇ ਦਰਵਾਜ਼ੇ ਚੋਂ ਲੰਘਣ ਲਈ ਮੇਰੇ ਵੀਰ ਨੂੰ ਕਿਹਾ ਗਿਆ ਇੱਕ ਵਾਰੀ ਮੈਂ ਸਹਿਮ ਗਿਆ ਕਿਤੇ ਇਹ ਛੋਟੇ ਦਰਵਾਜ਼ੇ ਚੋਂ ਸਿਰ ਝੁਕਾ ਕੇ ਨਾ ਲੰਘ ਜਾਏ ਮੇਰਾ ਮਨ ਗਦਗਦ ਹੋ ਗਿਆ ਜਦੋਂ ਇਸਨੇ ਸਿਰ ਨਹੀਂ ਝੁਕਾਇਆ ਦੂਸਰੇ ਦਿਨ ਫਿਰ ਪੇਸ਼ੀ ਹੁੰਦੀ ਹੈ ਫਿਰ ਦੀਵਾਨ ਸੁਚਾਨੰਦ ਨੇ ਕਿਹਾ ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਧੰਨ ਧੰਨ ਬਾਬਾ ਫਤਿਹ ਸਿੰਘ ਨੇ ਸੂਬੇ ਨੂੰ ਕਿਹਾ ਇਹ ਗੱਲ ਧਿਆਨ ਨਾਲ ਸੁਣ ਲੈ ਹਮਰੇ ਬੰਸ਼ ਰੀਤ ਇਵੇਂ ਆਈ ਸੀਸ ਦੇਤ ਪਰ ਧਰਮ ਨਾ ਜਾਈ ਇਹ ਸਾਡੇ ਘਰ ਦੀ ਮਰਿਆਦਾ ਹੈ ਸੀਸ ਤਾਂ ਦੇ ਦੇਵਾਂਗੇ ਪਰ ਧਰਮ ਨਹੀਂ ਛੱਡਾਂਗੇ ਧਰਮ ਨਾ ਤਜੈ ਹੈ ਤੁਰਕ ਨਾ ਬਣੇ ਹੈ ਹਮ ਸੀਸ ਨਿਜ ਦੇ ਹੈ ਜੈਸੇ ਬੜਿਓ ਨੇ ਦੇ ਹੈ ਤੁਰਕ ਨਹੀਂ ਬਣਾਂਗੇ ਧਰਮ ਨਹੀਂ ਛੱਡਾਂਗੇ ਤੇ ਜਦੋਂ ਦੂਸਰੇ ਦਿਨ ਵਾਪਸ ਆਏ ਮਾਤਾ ਜੀ ਕੋਲ ਪੁੱਛੇ ਅੱਜ ਦਾ ਹਾਲਾਤ ਸਾਰੀ ਗੱਲ ਸਾਂਝੀ ਕੀਤੀ ਤੇ ਅੱਜ ਤੀਸਰੇ ਦਿਨ ਸਿਪਾਹੀ ਕਹਿਣ ਲੱਗੇ ਮਾਤਾ ਘੁੱਟ ਕੇ ਸੀਨੇ ਨਾਲ ਲਾ ਲੈ ਇਹਨਾਂ ਨੇ ਵਾਪਸ ਨਹੀਂ ਆਉਣਾ ਉਹਨਾਂ ਦੀਆਂ ਨੀਤਾਂ ਬਦਲ ਚੁੱਕੀਆਂ ਹਨ ਧੰਨ ਧੰਨ ਮਾਤਾ ਗੁਜਰ ਕੌਰ ਨੇ ਸਾਰੀ ਰਾਤ ਲਾਡ ਲੜਾਇਆ ਆਪਣੇ ਸੀਨੇ ਨਾਲ ਲਾ ਕੇ ਸ਼ਹੀਦਾਂ ਦੀਆਂ ਸਾਖੀਆਂ ਸੁਣਾਈਆਂ ਤੇ ਜਦੋਂ ਬਾਹਰ ਨਿਕਲਣ ਲੱਗੇ ਅੱਜ ਅਰਦਾਸ ਨਹੀਂ ਕੀਤੀ ਮਾਂ ਨੇ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਕਹਿਣ ਲੱਗੇ ਅੱਜ ਅਰਦਾਸ ਕਰਕੇ ਨਹੀਂ ਭੇਜਣਾ ਅੱਗੇ ਦੋ ਦਿਨਾਂ ਤੋਂ ਤੂੰ ਅਸੀਸਾਂ ਦੇ ਕੇ ਅਰਦਾਸ ਕਰਕੇ ਭੇਜ ਰਹੀ ਹੈ ਧੰਨ ਧੰਨ ਮਾਤਾ ਗੁਜਰ ਕੌਰ ਕਹਿਣ ਲੱਗੇ ਅੱਜ ਅਰਦਾਸ ਮੈਂ ਆਪਣੇ ਪਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਕਰਾਂਗਾ ਇਹ ਪੋਤਰੇ ਅੱਜ ਦਾਦੀ ਕੋਲ ਵਾਪਸ ਨਾ ਆਣ ਇਹ ਦਾਦੇ ਦੀ ਗੋਦ ਵਿੱਚ ਚਲੇ ਜਾਣ ਉਹ ਵਾਕਿਆ ਹੋਇਆ ਸਾਰੇ ਇਤਿਹਾਸ ਤੋਂ ਜਾਣੂ ਹੋ ਇਹਨਾਂ ਮਾਸੂਮ ਜਿੰਦਾਂ ਨੂੰ ਸਰਹੰਦੀ ਨੀਹਾਂ ਵਿੱਚ ਜ਼ਿੰਦਾ ਚਿਣ ਦਿੱਤਾ ਗਿਆ ਜ਼ਬਾ ਕਰਕੇ ਸ਼ਹੀਦ ਕੀਤਾ ਹੈ